लो जी जट जट इन यूनान अज अनुफिते दे विच एक ऐसी दूसरी दुकान ते पहुंचा जिदा नाम है तकबीर मिनी मार्केट एंड हलाल गोशत। ये मार्केट जनाब आमर कादरी साहब ते जनाब नदीम तबसम साहब दिए ते अज इन्हां नाल गल भी करांगे और इन्हां दे कारोबार दा पुछांगे कैसा चल रहा है। जिहड़े भाई साहब काउंटर ते खलोते ने उन्हां नाल जट गल्लां करेगा ते नाले उन्हां कोलों उन्हां दी दुकान दे बारे पुछेगा। अस्सलाम वालेकुम जी। जी वालेकुम सलाम। जनाब दा नाम मोहम्मद वसीम बद्री। बद्री लो जी मोहम्मद वसीम बद्री जनाब बहुत अच्छा नाम है मैनू पसंद आया बद्री बद्री। और जनाब ठीक तुसा ना के नाम है? मेरा जी जट इन यूनान। लगदे तेनू है क्यों जी पूरा जट नहीं बनिया? नहीं पाया। अच्छा चलो ठीक है जे जट तुहानू नजर नहीं आया तो अगले दिहाड़े जिस दिहाड़े तुहाड़ी दुकान टीवी ते आवेगी फिर तुहानू जट का पता लगेगा। चलो ए नजर आवे फिर देखा दे। अच्छा ए दुकान किन्ने अरसे की खोली जी? साल हो गया। साल हो गया लो जी एक साल हो गया इन्होंने दुकान खोलिया ते पता करने कैसा कारोबार चल रहा इन्हों का। ए जनाब तुहाड़ा कारोबार कैसा चल रहा? अल्लाह का शुक्र है ठीक चल रहा। अच्छा ए एशियन फूड दे नाल नाल तुसी की गोश्त भी रखे है मैं वेखना पिया वड्डी फ्रिज। फ्रिज नाल नजारा करो ते देखो गोश्त भी है। लो जी असी इत्थे गाहक मौजूद है बल्कि गाहक तो कई मौजूद ने लेकिन एक गाहक नाल गल करांगे जी। अस्सलाम वालेकुम। वालेकुम सलाम जनाब। भाई जी की नाम है तुहाडा? नाम मोहम्मद अफजल। मोहम्मद अफजल इत्थे आना फिता किन्ना चिर हो गया जी? सर 2 साल गुजर गए हैं। 2 साल गुजर गए ने। अच्छा इस दुकान ती रोज आंदे हो समान लैन? हाँ जी इंशाल्लाह रोजाना आवीद है। अच्छी मियार देंदे ने अच्छा प्रोडक्ट देना अच्छी मियारी चीज़ा मिलदियां ने रेट और अच्छा और कीमत सब तो जी मेन चीज़ इन्हें कीमत बहुत कम ने। वाह जी वाह यानी कि इन्हों का एक अपना मकाम है एक अपना ना है। हाँ जी क्यों नहीं क्योंकि चीज़ जड़ी ले जाती है साफ सुथरी और खाने के काबिल होती है। लो जी जड़ी चीज़ इन्हों का मियार है चीज़ों का अफजल मियार है और बड़े अच्छे जनाब गाहक नूं डील करते हैं बड़े सस्ते रेटा देंगे ने और इंशाला ये आइंदा भी देंदे रहेंगे। जट एक ऐसी दुकान पर पहुंचा ढूंढदा ढूंढदा दुकाना एक ऐसी दुकान आई है जिधर ते लिखे इम्तियाज ट्रैवल एंड ब्रदर। जनाब इम्तियाज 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 जिथे जाओ इम्तियाज ट्रैवल इम्तियाज एंटीना इम्तियाज वीडियो इम्तियाज पता नहीं की इम्तियाज इम्तियाज इम्तियाज। आज जनाब अनुफिता भी इम्तियाज की दुकान पर जट आ पहुंचा जे इतन का मशहूर बिजनेसमैन जिन्हें जनाब छोटी उम्र दे बहुत ज़्यादा तरक्की की इम्तियाज तो नाले उदे भरा यानी इम्तियाज ब्रदर तो हूँ असी उन्होंने इस दुकान के जोड़े मुलाजम ने उन्होंने गल करा इम्तियाज की जी शाख अनोफिते वे तो जनाब जो मुलाजम खलोते ने उन्होंने काउंटर की बहर लिया के उन्होंने गल करा दे। भाई जी बहर आओ वजन दो खैर पहला तो दसो भाई जी कितों दे हो? इंडिया का जी। तो साड़ी तरफ सत श्री अकाल। वाह जी वाह वेखो जी अज काफ़ी दिन बाद पता चलिया सानू कि इत्थे साडे इंडियन भरा जिहड़े ने वो दुकानदारी भी चला सकते हैं और निरा जिमीदारा नहीं करते इंडियन जनाब दुकानदारी भी बहुत अच्छी पे चलाते हैं। अज असी इन्हां नाल गल करांगे कि इम्तियाज कोल किन्ना अरसा हो गया इन्हां नूं कम करदिआं जी। जनाब नाँ की तुहाडा? मेरा नाम हैप्पी लाला जी। हैप्पी लाला वाह जी वाह हैप्पी भी तो लाला भी हैप्पी लाला। लो जनाब हैप्पी लाला किन्ना चिर हो गया तुहानूं यूनान दे च? मैनू 6 साल हो गए ने जी। 6 साल दे विच ते इस दुकान ते किन्ना चिर हो गया तुहानूं काम करदिआं? 8 महीने हो गए जी। 8 महीने हो गए ने जनाब इन्हां नूं इस दुकान ते काम करदिआं माशाल्लाह जी। इम्तियाज दी दुकान ते किहड़ी किहड़ी शाय तुसीं वेच रहे हो जी? साडे कोल घर दे विच बर्तन ने डिश एंटीना है सीढ़ियां ने कलंकार ने सब समान जिहड़ा घर दी जरूरत वास्ते हर समान साडे कोल है इत्थे। इस दौर पता है कम को नहीं रह गया लोग जनाब कम ती फारग हो बैठे ने ते तोड़ी दुकान का कम ते सिलसिला कैसे चल रहा जी? असी लोगों को अच्छी क्वालिटी ते बहुत सस्ता समान दे रहे हैं इस टाइम सही अल्लाह के पाक का करम है सही जा रहा। लो जी सारे दुकानदारों को जोड़े ने जवाब यही सू ला कि इस दौर भी कारोबार
ਭਾਵੇਂ ਹੋਵੇ ਡਿਸ਼ ਦਾ, ਭਾਵੇਂ ਹੋਵੇ ਟਰੈਵਲ ਏਜੰਸੀ, ਅਤੇ ਭਾਵੇਂ ਇਲੈਕਟ੍ਰਿਕ ਕੁਝ ਹੋਰ ਸਮਾਨ ਹੋਵੇ, ਕੰਮ ਠੀਕ ਠਾਕ ਚੱਲ ਰਿਹਾ, ਅੱਲਾ ਦਾ ਫਜ਼ਲ ਹੈ। ਕਿਉਂਕਿ ਲੋਕ ਅਜੇ ਵੀ ਕੰਮ ਲੱਗੇ ਨੇ, ਔਰ ਜਿੰਨੀਆਂ ਦੁਕਾਨਾਂ ਵਾਲੇ ਅਸੀਂ ਉਹਨਾਂ ਕੋਲ ਗਏ ਹਾਂ, ਉਹਨਾਂ ਦਾ ਕੰਮ ਚੱਲ ਰਿਹਾ। ਕਿਉਂਕਿ ਖਾਣ ਪੀਣ ਦਾ ਕੰਮ ਤਾਂ ਬੰਦ ਹੁੰਦਾ ਹੀ ਨਹੀਂ, ਅਤੇ ਖਾਣ ਪੀਣ ਦੇ ਨਾਲ ਨਾਲ ਅਸੀਂ ਟੀ ਵੀ ਵੀ ਵੇਖਣਾ ਹੁੰਦਾ, ਜਿਹਦੀ ਸਾਨੂੰ ਡਿਸ਼ ਦੀ ਜ਼ਰੂਰਤ ਹੈ, ਕਿਉਂਕਿ ਅਸੀਂ ਆਪਣੇ ਚੈਨਲ ਵੇਖਣੇ ਹੁੰਦੇ ਨੇ। ਇਸ ਵਾਸਤੇ ਮੈਂ ਤੁਹਾਡਾ ਬੜਾ ਸ਼ੁਕਰ ਗੁਜ਼ਾਰ ਹਾਂ ਜਨਾਬ। ਮਿਹਰਬਾਨੀ। ਕੰਨ 'ਤੇ ਮੇਰੇ ਇੱਕ ਇੰਡੀਅਨ ਭਰਾ ਖਲੋਤੇ ਨੇ, ਉਹਨਾਂ ਨਾਲ ਗੱਪ ਠੱਪ ਲਾਉਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਜਨਾਬ ਕੀ ਨਾਂ ਹੈ ਤੁਹਾਡਾ? ਮੇਰਾ ਨਾਮ ਬਲਜਿੰਦਰ ਸਰੂਆ। ਬਲਜਿੰਦਰ ਸਾਹਿਬ, ਇੰਡੀਆ 'ਚ ਕਿੱਥੋਂ ਬਿਲੋਂਗ ਕਰਦੇ ਹੋ? ਜਲੰਧਰ 'ਚ। ਜਲੰਧਰ, ਵਾਹ ਜੀ ਵਾਹ। ਬੰਦਾ ਜਲੰਧਰ ਦਾ ਹੋਵੇ ਤਾਂ ਜਾਂ ਮਾਹੀਆ ਸੁਣਾਵੇ ਅਤੇ ਜਾਂ ਫਿਰ ਕੋਈ ਗਾਣਾ ਸੁਣਾਵੇ ਸਾਨੂੰ, ਕਿਉਂਕਿ ਜੱਟ ਖੁਸ਼ ਹੋਵੇ ਦਾ ਜੇ ਸਾਨੂੰ ਗਾਣਾ ਤੁਸੀਂ ਸੁਣਾਓ ਦੇ। ਜ਼ਰੂਰ। ਕਦੇ ਸੋਚਿਆ ਨਹੀਂ ਸੀ ਕਦੇ ਜ਼ਿੰਦਗੀ 'ਚ ਆ ਵੀ ਦਿਨ ਆਉਣਗੇ, ਅਸੀਂ ਕਿਤੇ ਹੋਵਾਂਗੇ ਤੇ ਤੁਸੀਂ ਕਿਤੇ ਹੋਵੋਗੇ। ਸੋਚਿਆ ਨਹੀਂ ਸੀ ਕਦੇ ਜ਼ਿੰਦਗੀ 'ਚ ਆ ਵੀ ਦਿਨ ਆਉਣਗੇ, ਤੁਸੀਂ ਕਿਤੇ ਅਸੀਂ ਕਿਤੇ ਹੋਵਾਂਗੇ। ਹਰ ਪਲ ਯਾਦ ਤੈਨੂੰ ਕਰੀਦਾ ਏ ਸੋਹਣੀਏ, ਹਰ ਪਲ ਯਾਦ ਤੈਨੂੰ ਕਰੀਦਾ ਏ ਸੋਹਣੀਏ, ਰੱਬ ਅੱਗੇ ਮਿਲਣ ਦੀ ਤੇਰੇ ਤੋਂ ਕਰੀਦੀ ਫਰਿਆਦ। ਵਾਲਕਮ ਸਲਾਮ। ਜਨਾਬ ਦਾ ਨਾਂ ਕੀ ਹੈ ਜੀ? ਜੀ ਡਾਕਟਰ ਲਿਆਕਤ ਨਾਂ ਹੈ ਜੀ। ਡਾਕਟਰ ਲਿਆਕਤ ਸਾਹਿਬ, ਪਾਕਿਸਤਾਨ ਨੂੰ ਕਿੱਥੋਂ ਦੇ ਹੋ? ਗੁਜਰਾਤ ਦੇ। ਗੁਜਰਾਤ ਕਿਹੜਾ ਪਿੰਡ? ਅੱਤੋ ਵਾਲਾ ਪਿੰਡ, ਤਹਿਸੀਲ ਖਾਰੀਆਂ ਵਿੱਚ। ਅੱਤੋ ਵਾਲਾ? ਅੱਤੋ ਵਾਲ ਦਾ ਇੱਕ ਬੜੀ ਮਸ਼ਹੂਰ ਚੀਜ਼ ਹੈ, ਕਹਿੰਦੇ ਨੇ ਅੱਤੋ ਵਾਲਾ ਪੁਲ। ਬੜੀ ਮਸ਼ਹੂਰ ਚੀਜ਼ ਹੈ ਜੀ ਅੱਤੋ ਵਾਲ ਦੀ। ਜਾ ਉਹ ਪੁਲ ਦੇ ਥੱਲਿਓਂ ਨਹਿਰ ਗੁਜ਼ਰਦੀ ਹੈ, ਬਹੁਤ ਖੂਬਸੂਰਤ ਨਹਿਰ ਹੈ। ਲਓ ਜਨਾਬ, ਮਾਂ ਜੀ ਬੜੀ ਵਾਰੀ। ਅੱਛਾ ਇਹ ਜਨਾਬ, ਤੁਸੀਂ ਗ੍ਰੀਸ ਕਿਸ ਤਰ੍ਹਾਂ ਪਹੁੰਚੇ? ਮੈਂ ਬਾਈ ਏਅਰ ਆਇਆ ਸੀ ਮਿਸਰ, ਅਤੇ ਉੱਥੋਂ ਬਾਈ ਸ਼ਿਪ ਇੱਥੇ ਆਇਆ। ਵਾਹ ਜੀ ਵਾਹ। ਵੇਖੋ ਇਹ ਵੀਜ਼ਾ ਲੈ ਕੇ ਆਏ ਸਨ, ਕਿਉਂਕਿ ਬਾਈ ਸ਼ਿਪ ਜਾਂ ਬਾਈ ਏਅਰ ਆਉਣਾ, ਇਹ ਵੀਜ਼ੇ ਦੇ ਨਾਲ ਹੀ ਬੰਦਾ ਆ ਸਕਦਾ। ਅਤੇ ਇੱਥੇ ਕਿੰਨਾ ਚਿਰ ਹੋ ਗਿਆ? ਇੱਥੇ 5 ਸਾਲ ਹੋ ਗਏ ਨੇ ਮੈਨੂੰ। 5 ਸਾਲ? ਅਤੇ ਕਿਸਾ ਮਹਿਸੂਸ ਕਰ ਰਹੇ ਹੋ ਪਾਕਿਸਤਾਨ 'ਤੇ ਹਟ ਕੇ ਤੁਸੀਂ, ਕਿਉਂਕਿ ਜ਼ਿਆਦਾ ਅਰਸਾ ਪਾਕਿਸਤਾਨ ਗੁਜ਼ਾਰਿਆ? ਠੀਕ ਹੈ ਅਲਹਮਦੁਲਿਲਾ, ਅਗਰ ਕੰਮ ਹੈ ਤਾਂ ਫਿਰ ਤਾਂ ਠੀਕ ਹੈ। ਹੁਣ ਤਾਂ ਕਿਉਂਕਿ ਹਾਲਾਤ ਇਸ ਕਿਸਮ ਦੇ ਨੇ, ਕੰਮ ਜੇ ਬਹੁਤ ਮੰਦਾ ਕੰਮ ਦਾ ਅੱਜ ਕੱਲ੍ਹ, ਲੇਕਿਨ ਪਾਕਿਸਤਾਨ ਦੀ ਨਿਸਬਤ ਫਿਰ ਵੀ ਬਹੁਤ ਅੱਛੀ। ਸਰ ਤੁਹਾਡਾ ਨਾਂ ਕੀ? ਮੁਹੰਮਦ ਸ਼ਫੀਕ। ਮੁਹੰਮਦ ਸ਼ਫੀਕ, ਮੁਹੰਮਦ ਸ਼ਫੀਕ ਸਾਹਿਬ, ਪਾਕਿਸਤਾਨ ਕਿਹੜੀ ਜਗ੍ਹਾ ਦੇ? ਗੁਜਰਾਂਵਾਲਾ। ਜਨਾਬ ਕਿੰਨਾ ਅਰਸਾ ਹੋ ਗਿਆ? ਮੈਨੂੰ ਤਕਰੀਬਨ 5 ਸਾਲ ਹੋ ਗਏ। 5 ਸਾਲ? 5 ਸਾਲ ਜਦੋਂ ਸ਼ੁਰੂ ਤੋਂ ਆਏ ਹੋ, ਕੀ ਕੀਤਾ? ਮੈਂ ਤਕਰੀਬਨ 5 ਸਾਲ ਸ਼ੁਰੂ ਤੋਂ ਆ ਕੇ ਪਹਿਲੇ ਇੱਕ ਇੰਟਰਨੈਟ ਕੈਫੇ 'ਚ ਜੋਬ ਕਰਦਾ ਸਾਂ, ਉਸ ਤੋਂ ਬਾਅਦ ਇੱਕ ਹੋਟਲ 'ਚ ਜੋਬ ਕੀਤੀ ਹੈ, ਉਸ ਤੋਂ ਬਾਅਦ ਤਕਰੀਬਨ 3 ਸਾਲ ਤੋਂ ਇਮਤਿਆਜ਼ ਬਾਈ ਕੋਲ। ਜੀ ਇਮਤਿਆਜ਼ ਬਾਈ, ਵੈਸੇ ਜੀ ਇਮਤਿਆਜ਼ ਬਾਈ ਬਹੁਤ ਵੱਡਾ ਨਾਂ ਹੈ ਯੂਨਾਨ ਦੇ ਅੰਦਰ, ਔਰ ਕੈਸਾ ਉਹਨਾਂ ਦੇ ਐਸ ਜਿਹੜੀ ਦੁਕਾਨ ਹੈ ਨਾ ਫਿਤਾ ਦੇ ਅੰਦਰ, ਇਹਨੂੰ ਸਾਰਾ ਹੋਲਡ ਤੁਸੀਂ ਕੀਤੇ? ਹਾਂਜੀ, ਸ਼ੁਰੂ ਤੋਂ ਲੈ ਕੇ ਹੁਣ ਤੱਕ ਮੈਂ ਹੀ ਹੋਲਡ ਕਰਨਾ ਪਿਆ, ਅਤੇ ਅੱਲਾ ਪਾਕ ਦਾ ਸ਼ੁਕਰ ਹੈ ਕਿ ਤਕਰੀਬਨ 2 ਸਾਲ ਦੇ ਇਸ ਦੌਰਾਨੀਏ 'ਚ ਕਾਫੀ ਅੱਛਾ, ਯਾਨੀ ਕਿ ਇਹਨੂੰ ਫਿਤਾ 'ਚ ਅਸੀਂ ਆਪਣੇ ਆਪ ਨੂੰ ਸਟੈਬਲਿਸ਼ ਕੀਤਾ। ਵਾਹ ਜੀ ਵਾਹ। ਇੱਥੇ ਦੇ ਜਿਹੜੇ ਲੋਕ ਨੇ ਆਪਣੇ, ਕਿਉਂਕਿ ਇੱਥੇ 2 ਜ਼ਿਆਦਾਤਰ ਲੋਕ ਵੇਖਣ 'ਚ ਆਏ ਨੇ, ਪਾਕਿਸਤਾਨੀ ਔਰ ਇੰਡੀਅਨ ਸਾਡੇ ਭਰਾ, ਅਤੇ ਇਹਨਾਂ ਦੋਵਾਂ ਘਰਾਂ ਨਾਲ ਤੁਸੀਂ ਡੀਲਿੰਗ ਕਰ ਰਹੇ ਹੋ? ਨਾ ਸਿਰਫ ਪਾਕਿਸਤਾਨੀ ਬਲਕਿ ਇੰਡੀਅਨ, ਰੁਮਾਨੀ, ਅਲਬਾਨੀ ਅਤੇ ਗ੍ਰੀਕੀ ਵੀ ਕਸਟਮਰ ਆਉਂਦੇ ਨੇ, ਲੇਕਿਨ ਮੈਜੋਰਿਟੀ ਤੌਰ 'ਤੇ ਯਾਨੀ ਕਿ ਬੇਸਿਕਲੀ ਅਸੀਂ ਇੰਡੀਅਨ ਪਾਕਿਸਤਾਨੀ ਨਾਲ ਇੱਥੇ ਕੰਮ ਕਰਨਾ। ਵਾਹ ਜੀ ਵਾਹ। ਅੱਛਾ ਇਹ ਤੁਸੀਂ ਜਿਸ ਵੇਲੇ ਗਾਹਕ ਆਉਂਦੇ ਨੇ, ਇਹਨਾਂ ਨੂੰ ਇੱਥੇ ਨੇ ਵਾਲੇ ਖਾਬ ਵਿਖਾਉਂਦੇ ਹੋ ਜਿਹੜੇ ਲੋਕ ਉੱਥੇ ਬਹਿ ਕੇ ਵਿਖਾਉਂਦੇ ਨੇ, ਜਾਂ ਇੱਥੇ ਸਿੱਧਾ ਸਿੱਧਾ ਇਹਨਾਂ ਨਾਲ ਜਿਸ ਤਰ੍ਹਾਂ ਸਾਦੇ ਲੋਕ ਨੇ? ਦੇਖੋ ਜੀ, ਖਾਬ ਤਾਂ ਅਸੀਂ ਨਹੀਂ ਦਿਖਾਉਂਦੇ, ਜੋ ਵੀ ਹੱਕ ਦੇ ਉੱਤੇ ਸੱਚੀ ਗੱਲ ਹੁੰਦੀ ਅਸੀਂ ਉਹ ਕਰਨੇ, ਉਹ ਹੀ ਦੱਸਦੇ ਹਾਂ। ਖਾਬ ਦਿਖਾਉਣੀ ਨਾ ਪਿੱਛੋਂ ਐਸੇ ਕੋਈ ਸਾਨੂੰ ਕਹਿੰਦੇ ਨੇ, ਅਤੇ ਨਾ ਯਾਨੀ ਕਿ ਅਸੀਂ ਕੋਈ ਕਰਨਾ, ਜੋ ਸੱਚੀ ਗੱਲ ਹੈ, ਜੋ ਸੱਚਾ ਪੈਗਾਮ ਹੈ, ਜੋ ਸੱਚਾ ਕੰਮ ਹੈ, ਪਿਓਰ ਕੰਮ ਅਸੀਂ ਉਹ ਹੀ ਕਰਨਾ ਜੀ। ਔਰ ਅੱਲਾਹ ਤਾਲਾ ਉਹਨਾਂ ਨੂੰ ਜਿਹੜਾ ਹੋਰ ਇਹ ਤਫੀਕ ਦੇਵੇ। ਜਨਾਬ ਤੁਹਾਡਾ ਬਹੁਤ ਸ਼ੁਕਰੀਆ। ਥੈਂਕ ਯੂ ਸੋ ਮਚ ਜਨਾਬ। ਵਿਨਸ ਟੀ ਵੀ ਦਾ ਵੀ ਸ਼ੁਕਰੀਆ ਕਿ ਉਹ ਸਾਡੇ ਦਫ਼ਤਰ ਆਏ, ਇੱਥੇ ਆ ਕੇ ਜਿਹੜਾ ਸਾਡਾ ਪੈਗਾਮ ਹੈ ਲੋਕਾਂ ਤੱਕ ਪਹੁੰਚਾਇਆ, ਕਿ ਅਸੀਂ ਕਿਸ ਤਰ੍ਹਾਂ ਕੰਮ ਕਰ ਰਹੇ ਹਾਂ, ਕੀ ਇੱਥੇ ਕੰਮ ਕਰ ਰਹੇ ਹਾਂ, ਅਤੇ ਅੱਗੋਂ ਸਾਡੇ ਯਾਨੀ ਕਿ ਸਾਰੀ ਪਲੈਨਿੰਗਸ ਵਗੈਰਾ ਨੇ। ਦੁਕਾਨ ਵਾਲਿਆਂ 'ਤੇ ਫਾਰਗ ਹੋ ਕੇ, ਆਪਣੇ ਬਿਜ਼ਨਸਮੈਨ ਭਰਾਵਾਂ 'ਤੇ ਫਾਰਗ ਹੋ ਕੇ, ਹੁਣ ਆਪਣੇ ਜਿਹੜੇ ਮਿਹਨਤ ਮਜ਼ਦੂਰ ਕਰਨ ਵਾਲੇ ਭਰਾ ਨੇ ਉਹਨਾਂ ਵਿੱਚ ਆਣ ਖਲੋਤਾ ਜੇ, ਅਤੇ ਉਹਨਾਂ ਨਾਲ ਥੋੜ੍ਹੇ ਥੋੜ੍ਹੇ ਸਵਾਲ, ਅਤੇ ਉਹਨਾਂ ਨਾਲ ਥੋੜ੍ਹਾ ਥੋੜ੍ਹਾ ਆਸਾ, ਆਓ ਤੁਹਾਨੂੰ ਸੁਣਾਈ ਉਹਨਾਂ ਦੀਆਂ ਗੱਲਾਂ। ਸਲਾਮ ਅਲੈਕਮ ਜੀ। ਸਲਾਮ ਜਨਾਬ, ਕੀ ਨਾਂ ਹੈ ਜੀ ਤੁਹਾਡਾ? ਸਾਬਤ ਅਲੀ ਅਸ਼ਰਫ। ਸਾਬਤ ਅਲੀ ਅਸ਼ਰਫ ਸਾਹਿਬ, ਕੀ ਕਰਦੇ ਉੱਥੇ? ਅਸੀਂ, ਮੈਂ ਜੀ ਪਾਕਿਸਤਾਨ ਕਮਿਊਨਿਟੀ ਦਾ ਵਾਈਸ ਪ੍ਰੈਜ਼ੀਡੈਂਟ ਹਾਂ। ਵਾਹ ਜੀ ਵਾਹ। ਅਵਾਮ ਦੀ, ਪਾਕਿਸਤਾਨ ਕਮਿਊਨਿਟੀ ਦੀ ਖਿਦਮਤ ਕਰੀ ਦੀ ਹੈ।
ਠੀਕ ਹੈ, ਇੱਥੇ ਜਿਹੜੇ ਅਨਫਿਤਿਆਂ ਦੇ ਵਿੱਚ ਲੋਕ ਨੇ ਜੀ ਜੀ, ਇਹਨਾਂ ਨੂੰ ਕੋਈ ਮਸਲਾ ਹੋਵੇ, ਕੋਈ ਮਸਾਇਲ ਹੋਵੇ ਤਾਂ ਤੁਸੀਂ ਜੁੱਤੀ ਲਾ ਕੇ ਭੇਜਦੇ ਹੋ ਜਾਂ ਕਹਿੰਦੇ ਹੋ ਜੀ ਜੁੱਤੀਆਂ ਸਾਨੂੰ ਪਾ ਲੈਣ ਦਿਓ ਜੀ? ਇੱਥੇ ਦੀ ਆਵਾਮ ਹੀ ਦੱਸ ਸਕਦੀ ਹੈ ਜਾਂ ਸਾਡੇ ਪਾਕਿਸਤਾਨ ਕਮਿਊਨਿਟੀ ਜਿਹੜੀ ਹੈ ਉਹ ਦੱਸ ਸਕਦੀ ਹੈ ਅਸੀਂ ਮਤਲਬ ਕਿਤਨੀ ਖਿਦਮਤ ਇਹਨਾਂ ਦੀ ਕਰਨੇ ਆ ਜਾਂ ਕੀ ਵਰਕ ਕਰ ਰਹੇ ਹਾਂ। ਪਾਕਿਸਤਾਨ ਕਿਹੜੀ ਜਗ੍ਹਾ? ਅਸੀਂ ਜੀ ਫਤਿਹਪੁਰ ਦੇ ਨਾਲ ਫਿਰਾ ਖਟਾਣਾ ਪਿੰਡ ਜਾਂ ਉੱਥੇ ਦੇ ਗੁਜਰਾਤ ਜੀ। ਸ਼ਾਰਤ ਅਲੀ ਸ਼ੇਰ ਸੁਣਾਉਣਗੇ। ਸੀਨ ਸੋਣੀਏ ਮੈਂ ਪਰਦੇਸ ਚੱਲਿਆ ਤੂੰ ਖਤ ਲਿਖਵਾਵਾਂ ਸ਼ਰਮਾਵੀ ਨਾ ਖਤ ਲਿਖ ਕੇ ਤੇ ਪਾਵੀਂ ਡਾਕ ਖਾਨੇ ਹੱਥ ਕਿਸੇ ਦੇ ਫੜਾਵੀ ਨਾ ਜ਼ਿੰਦਗੀ ਰਹੀ ਤੇ ਮਿਲਾਂਗੇ ਲੱਖ ਵਾਰੀ ਮਰ ਗਏ ਤੇ ਸਾਨੂੰ ਦਿਲੋਂ ਬੁਲਾਵੀ ਨਾ। ਓਏ ਹੋਏ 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 ਜੱਟ ਵੀ ਪਰੇਸ਼ਾਨ ਹੋ ਗਿਆ ਜਨਾਬ ਇਹਨਾਂ ਪਰਦੇਸੀਆਂ ਦੀ ਵਜ੍ਹਾ ਤੀ। ਲਓ ਜੀ ਅੱਲਾਹ ਤੁਹਾਨੂੰ ਖੁਸ਼ ਰੱਖੇ। ਲਓ ਜੀ ਜੱਟ ਅੱਜ ਯੂਨਾਨ ਦੇ ਅੱਜ ਅਨੋ ਫਿੱਤੇ ਦੇ ਵਿੱਚ ਆ ਕੇ ਬਹੁਤ ਖੁਸ਼ ਹੋਇਆ, ਕਾਫੀ ਲੋਕਾਂ ਨਾਲ ਮੁਲਾਕਾਤ ਹੋਈ ਹੈ। ਹੁਣ ਜੱਟ ਇਜਾਜ਼ਤ ਚਾਹੀਦਾ ਇੱਕ ਸ਼ੇਰ ਦੇ ਨਾਲ, ਸੁਣਾ ਦਿਆਂ ਸ਼ੇਰ। ਵਾਰਸ ਮਾਨ ਨਾ ਕਰੀ ਵਾਰਸਾਂ ਦਾ ਰੱਬ ਵਾਰਸ ਕਰ ਮਾਰਦਾ ਈ। ਅੱਜ ਜੱਟ ਜੱਟ ਇਨ ਯੂਨਾਨ ਅਨੋ ਫਿੱਤਾ, ਜੱਟ ਜੱਟ ਇਨ ਯੂਨਾਨ ਪੰਜਾਬ ਦੀ ਆਨ ਤੇ ਪੰਜਾਬ ਦੀ ਸ਼ਾਨ, ਜੱਟ ਜੱਟ ਇਨ ਯੂਨਾਨ।